नमस्कार दोस्तों, तो सिखा है जम्मू ट्रिब्यून और मैं अजय सलाथिया दोस्तों डिस्ट्रिक्ट सांबा और एक जगह है त्याणी और इसलिए मैं त्याणी च पुजी ना और स्पेशल स्पेशल कवरेज करने एक अपनी धी रानी को चलिया जिस धी रानी का नाम है अंजलि और अंजलि के घर चलिया स्पेशल स्पेशल कवरेज स्पेशल स्टोरी क्योंकि उस धी रानी ने जम्मू कश्मीर च दसवीं पोजिशन लियानी है और बड़े गए गरीब घर रही है और अज ओ घर चले आ दोस्तो इसलिए मैं त्याणी खड़ोतना अगे की निकलने और ओके घर जाइए अंजलि के गलबात करने तो आओ फिर अगे की चलचा और दोस्तों इसलिए अस डिस्ट्रिक्ट सांबा के ग्रां नुनाद च पुजदे आ और नुनाद का प्रसिद्ध ग्रां है और तुस चारों बाकी दिखा दे घर गए घर ने और चुगान है सेंटर च और सेंटर चुगान च खड़ोते और अंजलि हुंदा ग्रां जम्मू कश्मीर च जिहड़ा जेके बोस का रिजल्ट आया ओहदे च दसवीं पोजिशन आई है अंजलि हुंदी और अंजलि हुंदे प्रसिद्ध ग्रां जिहड़े नुनाथ अस इत्थे पुज्जदे आ क्योंकि इन्हें बच्चे की सामने लियाना बेहद जरूरी है ताकि इंदा कॉन्फिडेंस लैवल बधे इंदा कॉन्फिडेंस लैवल बधग ते आने वाले टाइम च अच्छी होर पढ़ाइयां करन और इहे बच्चे आने वाले टाइम च आईएएस केएएस अफसर बनन। मेरे कन्ने इसलिए ग्राम निवासी मौजूद है सर की बोल गए अज अंजलि एक गरीब घर की कुड़ी है और उसके बावजूद बारहवीं चुनने अच्छे नंबर लेने ने दसवीं पोजिशन लियानी है पूरे जम्मू कश्मीर च अज थोड़े ग्रां का नाम जरा रोशन किया बोल गए बहुत वधिया किया कुड़ी ने मेहनत की है पढ़ाई की है बकायदा बिना ट्यूशन दे गरीब घर है प्यो भी इना मतलब काम दे कबूल नहीं है कमजोर है फिर भी कुड़ी ने अच्छा काम किया पूरे पिंड का नाम जरा चेयरमैन भी आए दे और भी बारा दे एजुकेशन आले भी आए दे क्या जनो है लोग काफी आओ जाई है दोस्तो आओ फिर चाचा अंजलि दे घर गलबात करने आंदे पिता हुंदे कन्ने गलबात करने आ अंजलि हुंदे कन्ने नंबर तो तुसी अच्छे लाए मैं देखे बड़े अच्छे नंबर लेने ने और हर इंसान की ख्वाहिश हुंदी है कि मैं बड़े होइया जेहड़ा काम करा मैं अपने ग्रां दा नाम रोशन करा मैं अपने परिवार दा नाम रोशन करना थोड़ी भी कोई ना कोई एम होनी है कि तुस भी बड़े होइया करना चाहंदे हो जी मैं इंजीनियरिंग करना चाहनी हां और मेरा बस यही ख्वाब है कि मैं अपने माँ प्यो दा और अपने दादी जी का सपना पूरा करा और उस सपने पर खड़ी उतरा और जिसल अज ग्रां आले मिठाइया खाने आवा दे ने है सरपंच भी आ दे सीओ भी आ दे अज किना लग रहा मतलब कि जेड़ी मेहनत तो सफल हुई जी मेहनत सफल हुई और बहुत ज्यादा खुशी हुई दिल तो खुशी हुई अपने माँ प्यो दे चेहरे पर मुस्कुराहट दिखा और प्राउड फील करिए कि जिले उन्हें प्राउड फील हुआ दा मेरा नाम सुनी है मेरे नाम की कॉन्ग्रेचुलेशन मिला दी उन्हें सारे को मैं बहुत ज्यादा खुशी हो रही है और अंजलि मैं चाहना कि अगली बारी जिसले मैं थोड़ा बड़ा भरा इतना पूछता अगली बारी जिसले मैं थोड़े को आना तो मैं चाहना कि तुम एक शायद अफसर बने दे हो और मैं परतिये थोड़ा इंटरव्यू करा और इस ग्रां दे कन्ने कन्ने साडे डिस्ट्रिक्ट सांबा दा भी तू नाम रोशन करो ये प्रॉमिस कर दियो पक्का जी प्रॉमिस फुल प्रॉमिस है मेरा थोड़े करना कि जल्दी अगली बार तुम आते हो और मैं एक ऑफिसर के रूप में भी दिखते हो और मेरा इंटरव्यू जरूर लाओ तो दोस्तों तुसे देखा अंजलि ने बोलिया कि मैं कड़ी मेहनत करन और उच्च ओहदे पर बैठन और जिसले अगली बारी तुस आगे ते मैं एक उच्च उदाहरण पर पुजी दे होनी एक बड़ी अफसर बने दी होनी एक कॉन्फिडेंस है और कॉन्फिडेंस लैवल इंसान दा इयां होना चाहिए जिसे सीओ होर इत्थे पुजे हे केवल कृष्ण होर तुसी किना लगे कि एक बड़ा अफसर थोड़े कोल आ रहा है सिरा पर जड़ी है उन्हें पगड़ी भी रखी
ਪਹਿਲੇ ਤਾਂ ਸ਼ੌਕਿੰਗ ਲੱਗਿਆ ਕਿ ਉਹ ਪਗੜੀ ਜਿਹੜੀ ਉਹ ਮੇਰੇ ਤਾਂ ਹੀ ਆਈ, ਔਰ ਫਿਰ ਜਦੋਂ ਉਹਨੇ ਮੇਰੇ ਸਿਰ 'ਤੇ ਪਗੜੀ ਪਹਿਨਾਈ ਤਾਂ ਫਿਰ ਮੈਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅੱਜ ਜਿਹੜਾ ਸੁਪਨਾ ਜਿਹੜਾ ਵਾ ਉਹ ਇੱਕ ਪੂਰਾ ਹੋਇਆ। ਔਰ ਜਿਹੜੇ ਸੀ ਓ ਸਰ ਆਏ, ਔਰ ਮੈਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਉਹ ਮੇਰੇ ਘਰ ਆਏ, ਖੁਦ ਆਏ, ਔਰ ਪ੍ਰਿੰਸੀਪਲ ਮੈਮ ਵੀ ਆਏ ਰਹੇ, ਸਟਾਫ ਵੀ ਆਏ। ਕੇਵਲ ਜੀ, ਅੱਜ ਮੈਂ ਇਹਦੇ ਪਰਿਵਾਰ 'ਚ ਪੁੱਛਣਾ, ਫੈਮਿਲੀ ਦੀ ਮੈਂ ਕੰਡੀਸ਼ਨ ਦੇਖਣਾ, ਮਤਲਬ ਕਿ ਮਾਲੀ ਹਾਲਤ ਹੈ ਇਸ ਤਰ੍ਹਾਂ ਹੈ ਘਰ ਵੀ, ਲੇਕਿਨ ਅੱਜ ਕਿੰਨੇ ਕਿ ਜਿਹੜਾ ਹੀਰ ਲੱਭਦਾ ਬੇਟੀ ਦੇ ਰੂਪ 'ਚ ਅੱਜ ਦਿਖੀ ਆ, ਮਿਗੀ ਵੀ ਬੜੀ ਪ੍ਰਸੰਨਤਾ ਹੋਈ ਹੈ। ਕੀ ਬੋਲ ਗਏ? ਤੁਹਾਡੇ ਵੱਲ ਦੇਖਾ ਮਿਗੀ ਵੀ ਬੜੀ ਪ੍ਰਸੰਨਤਾ ਹੋਈ ਹੈ ਅੰਜਲੀ ਕੀ, ਉਹਦੇ ਪੇਰੈਂਟਸ ਨੂੰ ਵੀ ਮੁਬਾਰਕ ਦਿੱਤੀ, ਔਰ ਉਹਦੀ ਜਿਹੜੀ ਐਕਚੁਅਲ ਘਰ ਦੀ ਪੋਜੀਸ਼ਨ ਹੈ ਉਸ ਲੈਵਲ ਮੇਰੇ ਸਾਹਮਣੇ ਆਈ, ਔਰ ਐਸੇ ਲੜਕੀ ਨੇ ਇੰਨੀ ਜਿਹੜੀ ਮਿਹਨਤ ਕੀਤੀ ਹੈ ਕਿ ਵਾਕਿਆ ਸਰਾਹਨੀ ਜੋਗੀ ਹੈ, ਔਰ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਬੱਚੀ ਕੀ ਜਿੰਨਾ ਜ਼ਿਆਦਾ ਇਨਕਰੇਜ ਕਰ ਸਕਦੇ ਕਿ ਉੱਚਾ ਕਰ ਸਕੇ। ਅੱਗੇ ਵੀ ਮੈਂ ਇਸ ਬੇਟੀ ਕੀ ਆਖਿਆ ਕਿ ਕੋਈ ਸਕੋਲਾ ਫੀਲਡ 'ਚ ਤੁਸੀਂ ਕੋਈ ਦਿੱਕਤ ਆ ਤਾਂ ਮੈਂ ਜਿਹੜੀ ਵੀ ਜ਼ਰੂਰਤ ਮਹਿਸੂਸ ਹੋ ਤੁਸੀਂ ਗੱਲ ਕਰਨ, ਔਰ ਅੱਗੇ ਵੀ ਮੈਂ ਕੋਸ਼ਿਸ਼ ਕਰਾਂਗਾ। ਬਿਲਕੁਲ ਬਿਲਕੁਲ ਸਰ, ਇਹਦੇ ਵਾਸਤੇ ਤੁਹਾਡਾ ਬੜਾ ਬੜਾ ਧੰਨਵਾਦ ਹੈ। ਔਰ ਮੈਂ ਸੁਣਿਆ ਧੀ ਰਾਣੀ ਬੋਲਾ ਜੀ ਕਿ ਸਰ ਔਰ ਮੇਰੇ ਕੋਲ ਆਏ, ਉਹਨੇ ਮੇਰੇ ਸਿਰ ਪਰ ਪਗੜੀ ਵੀ ਰੱਖੀ ਹੈ, ਉਹਨੂੰ ਵੀ ਸਨਮਾਨਿਤ ਵੀ ਕੀਤਾ। ਬਿਲਕੁਲ ਸਹੀ ਆਖਿਆ ਜੀ ਬੱਚੀ, ਔਰ ਮੇਰਾ ਦਿਲ ਖੁਸ਼ੀ ਅੱਜ ਪੜ੍ਹੀ ਹੈ, ਇਸ ਨੂੰ ਇਨਕਰੇਜ ਕਰਾਂ, ਔਰ ਇਹਦੇ ਕੰਨੇ ਕੰਨੇ ਮੈਂ ਤੁਹਾਡਾ ਵੀ ਧੰਨਵਾਦੀ ਹਾਂ ਕਿ ਤੁਸੀਂ ਵੀ ਇਸ ਗੱਲ ਕੀ ਆਈ ਹੈ, ਅੰਜਲੀ ਕੀ ਮਿਲੇ ਹੋ, ਇਨਕਰੇਜਮੈਂਟ ਕਰਾਂਗੇ, ਇਸ ਤਰ੍ਹਾਂ ਸਾਰਿਆਂ ਦਾ ਸਹਿਯੋਗ ਹੈ, ਔਰ ਠੀਕ ਹੈ, ਅੱਛੀ ਮਿਹਨਤ ਜਿਹੜੀ ਹੈ ਤਾਂ ਹੀ ਜਿਹੜੀ ਹੈ ਇੱਕ ਬਾਕੀ ਬੱਚਿਆਂ ਵਾਸਤੇ ਇੱਕ ਇੰਸਪਾਇਰੇਸ਼ਨ ਬਣਾਏ ਤੇ ਬਾਕੀ ਬੱਚੇ ਵੀ ਦਿੱਤੀ ਅੱਛੀ ਮਿਹਨਤ ਕਰਨ। ਠੀਕ ਹੈ ਸਰ, ਧੰਨਵਾਦ ਸਰ, ਧੰਨਵਾਦ ਸਰ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਮਹਾਰਾਜ, ਬਹੁਤ ਬਹੁਤ। ਮੈਂ ਚਾਹਨਾ ਤੋ ਸਾਰੇ ਸਪੋਰਟ ਕਰੋ ਅੰਜਲੀ ਜੀ, ਮੈਂ ਚਾਹਨਾ ਤੋ ਸਾਰੇ ਸਪੋਰਟ ਕਰੋ ਅੰਜਲੀ ਦੇ ਪਰਿਵਾਰ ਦੀ। ਅੰਜਲੀ ਹੁੰਦਾ ਜਿਹੜਾ ਘਰ ਹੈ ਨੁਨਾਰ ਚ ਹੈ, ਤੁਸੀਂ ਇਹਦੇ ਕਿੰਨੇ ਮਿਲਣੇ ਵੀ ਆ ਸਕਦੇ ਹੋ, ਔਰ ਬੜੀ ਅੱਛੀ ਫੈਮਿਲੀ ਹੈ, ਇਹਦੀ ਮਾਤਾ ਔਰ ਬੜੀ ਅੱਛੀ ਹੈ, ਔਰ ਇਹਦੀ ਮਾਤਾ ਹੋਰੇ ਕੀ ਪ੍ਰਣਾਮ ਹੈ ਜਿਹਨਾਂ ਅੰਜਲੀ ਹੋਰੇ ਕੀ ਇੰਨੇ ਅੱਛੇ ਸੰਸਕਾਰ ਦਿੱਤੇ। ਇਹਦੀ ਮਾਤਾ ਔਰ ਮੇਰੇ ਕੰਨੇ ਬੈਠੇ, ਮਾਤਾ ਜੀ ਕਿੰਨੇ ਸਾਲਾਂ ਦੀ ਕੜੀ ਮਿਹਨਤ ਸੀ, ਔਰ ਅੱਜ ਮਿਹਨਤ ਮੈਂ ਦੇਖਣਾ ਸਫਲ ਹੋਈ ਹੈ। ਸਾਡੀ ਬੇਟੀ ਨੇ ਸਾਡਾ ਨਾਂ ਰੋਸ਼ਨ ਕੀਤਾ, ਅਸੀਂ ਬੜੀ ਖੁਸ਼ੀ ਇਸ ਗੱਲ ਦੀ। ਔਰ ਮਾਤਾ ਜੀ ਮੈਂ ਉਹਨੇ ਗੇ ਇੱਥੇ ਬੈਠੀ ਹੈ ਸੀਓ, ਜਿਹੜੇ ਤੁਸੀਂ ਸੀਓ ਨੇ ਕੇਵਲ ਕ੍ਰਿਸ਼ਨ, ਉਹਨਾਂ ਕੰਨੇ ਗੱਲਬਾਤ ਕੀਤੀ ਹੈ, ਉਹਨੇ ਇਹ ਮੈਸੇਜ ਦਿੱਤਾ ਹੈ ਕਿ ਅੰਜਲੀ ਹੋਣੀ ਕੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਉਹ ਮੈਨੂੰ ਫੋਨ ਕਰਨ, ਔਰ ਮੈਂ ਉਹਦੀ ਮਦਦ ਵਾਸਤੇ ਹਮੇਸ਼ਾ ਖੜੋਤੇ ਨਾ। ਮਤੇ ਸਾਰੇ ਬੱਚੇ ਇਸ ਲਈ 12ਵੀਂ ਚ ਚੜੇ ਨੇ, ਔਰ ਤੁਹਾਡੇ ਅੰਦਰ ਮਿਹਨਤ ਕਰੀ ਹੈ, ਉਹ ਵੀ ਨਾਂ ਰੋਸ਼ਨ ਕਰਨਾ ਚਾਹੁੰਦੇ ਹੋ, ਤੁਸੀਂ ਕੁਛ ਮੈਸੇਜ ਦੇਣਾ ਚਾਹੁੰਦੇ ਹੋ ਜੀ? ਬਸ ਇਹ ਆਖਣਾ ਚਾਹੁੰਦੀ ਹਾਂ ਕਿ ਤੁਸੀਂ ਸਕੂਲ ਜਾਓ, ਰੋਜ਼ ਜਾਓ, ਜੋ ਵੀ ਟੀਚਰ ਮਟੀਰੀਅਲ ਦਿੰਦੇ ਆ ਉਹਦਾ ਸਹੀ ਉਪਯੋਗ ਕਰੋ, ਐਂਡ ਜਿੱਧਰ ਮੈਂ ਪੜ੍ਹੇ ਦੀ ਹੈ ਉੱਧਰ ਬਹੁਤ ਜ਼ਿਆਦਾ ਪੋਜ਼ਿਟਿਵ ਇਨਵਾਇਰਮੈਂਟ ਬਹੁਤ ਜ਼ਿਆਦਾ, ਔਰ ਸਭ ਤੋਂ ਜ਼ਿਆਦਾ ਬੱਚੇ ਕੀ ਉਹੀ ਚੀਜ਼ ਚਾਹੀਦੀ ਹੁੰਦੀ ਹੈ। ਉੱਧਰ ਪ੍ਰਿੰਸੀਪਲ ਮੈਮ ਹੈ, ਸ਼ੀ ਇਜ਼ ਅ ਵੈਰੀ ਗੁੱਡ ਟੀਚਰ ਇਨ ਮਾਈ ਲਾਈਫ, ਮਤਲਬ ਮੈਨੂੰ ਕਭੀ ਐਸਾ ਦੇਖਾ ਹੀ ਨਹੀਂ ਹੈ ਕਿ ਉਹ ਇਤਨੀ ਜ਼ਿਆਦਾ ਪੋਜ਼ਿਟਿਵ ਹੈ, ਉਨਕੇ ਪਾਸ ਐਸੇ ਖੜੇ ਰਹਿਣੇ ਸੇ ਇਤਨੀ ਪੋਜ਼ਿਟਿਵ ਵਾਈਬ ਆਤੀ ਹੈ। ਜੋ ਅਭੀ 12th ਕਲਾਸ ਮੈਂ ਆਏ ਹੈ ਬੱਚੇ, ਉਨਕੋ ਮੈਂ ਯਹੀ ਮੈਸੇਜ ਦੇਣਾ ਚਾਹੂੰਗੀ ਕਿ ਜਿਤਨਾ ਵੀ ਰੋਜ਼ ਆਪਕੋ ਕਰਵਾਇਆ ਜਾਤਾ ਹੈ ਉਨ੍ਹੇ ਘਰ ਆ ਕੇ ਇੱਕ ਵਾਰ ਖੋਲੋ, ਆ ਕੇ ਕਿਤਾਬ ਖੋਲੋ, ਹਰ ਇੱਕ ਇੰਪੋਰਟੈਂਟ ਟੋਪਿਕ ਸਮਝੋ, ਔਰ ਸਭਸੇ ਜ਼ਿਆਦਾ ਬੜਾ ਮੈਸੇਜ ਮੇਰਾ ਯਹੀ ਹੋਗਾ ਕਿ ਆਪਣੇ ਬੇਸਿਕ ਕੋ ਕਲੀਅਰ ਰੱਖੋ, ਜਬ ਆਕੇ ਬੇਸਿਕ ਕਲੀਅਰ ਹੋਗੇ ਤੋ ਸਭ ਕੁਛ ਕਲੀਅਰ ਹੋਗਾ। ਤੋ ਦੋਸਤੋ ਅੰਜਲੀ ਕਾ ਕਹਿਣਾ ਹੈ ਕਿ ਇਸਮੇ ਉਨਕੇ ਸਕੂਲ ਕਾ ਵੀ ਬਹੁਤ ਬੜਾ ਹਾਥ ਹੈ, ਕਿ ਪ੍ਰਿੰਸੀਪਲ ਮੈਮ ਕਾ ਬਹੁਤ ਬੜਾ ਹਾਥ ਹੈ, ਔਰ ਜੈਸੇ ਉਹਨੇ ਕਿਹਾ ਕਿ ਉਨਕੇ ਸਾਥ ਰਹਿ ਕਰ ਮੁਝੇ ਪੋਜ਼ਿਟਿਵ ਵੇਵਸ ਆਤੀ ਥੀ। ਇਹਦੀ ਮਾਤਾ ਉਹਦੀ ਬੋਲੀ ਕਿੰਨੀ ਮਿੱਠੀ ਹੈ, ਔਰ ਇਹਦੇ ਮਾਤਾ ਦੀ ਬੋਲੀ ਚ ਗਾ ਇੰਨੀ ਮਿਠਾਸ ਹੈ, ਔਰ ਬੜਾ ਆਦਰ ਸਤਿਕਾਰ ਇਹਨੇ ਕੀਤਾ। ਮੈਂ ਪਹਿਲਾਂ ਬੋਲਿਆ ਘਰ ਅਮੀਰ ਗਰੀਬ ਹੋ ਸਕਦਾ, ਲੇਕਿਨ ਜਿਹਦਾ ਦਿਲ ਅਮੀਰ ਹੈ
ਉਹ ਘਰ ਬੜਾ ਅਮੀਰ ਹੁੰਦਾ ਔਰ ਅੰਜਲੀ ਹੁੰਦੇ ਘਰਾਂ ਦਾ ਉਹਦੀ ਮਾਤਾ ਪਿਤਾ ਦਾ ਦਿਲ ਬਹੁਤ ਅਮੀਰ ਹੈ। ਤੇ ਦੋਸਤੋ ਇਸੇ ਗ੍ਰਾਂ ਦੇ ਸਰਪੰਚ ਮੇਰੇ ਕੰਨ ਅਰਪਨ ਹੋਰ ਨੇ ਔਰ ਬੜੀ ਖੁਸ਼ੀ ਦੀ ਖਬਰ ਇਸ ਗ੍ਰਾਂ ਵਾਸਤੇ ਔਰ ਜਿਹੜੀ ਸਪੈਸ਼ਲ ਕਵਰੇਜ ਕਰਨ ਵਾਸਤੇ ਮੈਂ ਇਸ ਗ੍ਰਾਂ ਚ ਪੁੱਜਦਾ ਹਾਂ। ਅਰਪਨ ਜੀ ਅੱਜ ਗ੍ਰਾਂ ਚ ਮੈਂ ਦੇਖਣਾ ਖੁਸ਼ੀਆਂ ਦਾ ਮਾਹੌਲ ਹਾ, ਜਿਹੜੀ ਬੱਚੀ ਨੇ ਹੁਣ ਹਰ ਬੱਚੀ ਨੇ ਇੰਨੇ ਅੱਛੇ ਨੰਬਰ ਲਿਆਣੇ ਨੇ ਔਰ ਮੈਂ ਦੇਖਾਂ ਤੁਸੀਂ ਉਸਦੀ ਐਪਰੀਸ਼ੀਏਟ ਕਰਨ ਵਾਸਤੇ ਪੁੱਜਦੇ, ਸੀਓ ਸਾਹਿਬ ਵੀ ਇੱਥੇ ਪੁੱਜਦੇ ਕੀ ਬੋਲ ਗਏ? ਸਾਰੇ ਕੋਲ ਪਹਿਲਾਂ ਮੈਂ ਥੋੜਾ ਮੀਡੀਆ ਦਾ ਬੜਾ ਬੜਾ ਤੁਹਾਨੂੰ ਵਾਸ ਕਰਨਾ ਕਿ ਜਿਹੜੇ ਸਾਡੇ ਗ੍ਰਾਂ ਦੀ ਬੱਚੀ ਵੈਸੇ ਉਹਦੇ ਅਸ ਵੀ ਤੁਹਾਨੂੰ ਸੁਣਾ ਕਿ ਜੇ ਅਸੀਂ ਸੁਣਿਆ ਨਾ ਇਹਦਾ ਤੇ ਬੜੀ ਖੁਸ਼ੀ ਲੱਗੀ ਹੈ ਕਿ ਇੱਕ ਗਰੀਬ ਘਰ ਦੀ ਜਿਹੜੀ ਬੇਟੀ ਹੈ ਉਹਨ 10th ਪੋਜੀਸ਼ਨ ਲਈ ਹੈ ਤੇ ਸਾਡਾ ਸਾਂਬਾ ਜ਼ਿਲ੍ਹੇ ਦਾ ਨਾਂ ਤੇ ਰੋਸ਼ਨ ਕੀਤਾ ਸਾਡਾ ਗ੍ਰਾਂ ਸਾਡਾ ਘੁਬੋਹਾਲ ਸਾਡਾ ਸਬ ਡਿਵੀਜ਼ਨ ਦਾ ਨਾਂ ਵੀ ਰੋਸ਼ਨ ਕੀਤਾ। ਮੈਂ ਆਖਣ ਚਾਹਾਂਗੇ ਸਾਡੇ ਦੇਸ਼ ਦੇ ਜਸਸਵੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਨਾਰਾ ਦਿੱਤਾ ਹੈ, ਬੇਟੀ ਪੜ੍ਹਾਓ ਤੇ ਬੇਟੀ ਬਚਾਓ। ਇਹ ਉਹਦਾ ਰਿਜ਼ਲਟ ਜਿਹੜਾ ਹੈ ਉਹ ਸਾਹਮਣੇ ਆਵਾ ਕਰਾ ਦਾ ਕਿ ਮੋਦੀ ਸਾਹਿਬ ਨੇ ਬੜੀ ਬੜੀ ਅੱਛੀਆਂ ਸਕੀਮਾਂ ਚਲਾਈਆਂ। ਜਿਹੜਾ ਵੀ ਕੋਈ ਬੱਚੇ ਪੜ੍ਹਨੇ ਵਾਸਤੇ ਗਰੀਬ ਘਰ ਦੇ ਅੱਛੇ ਨੰਬਰ ਲੈ, PM SSS ਦੇ ਵਿੱਚ ਵੀ ਉਹਦੀਆਂ ਅਪੁਆਇੰਟਮੈਂਟ ਹੁੰਦੀਆਂ ਤੇ ਇੱਕ ਸਕੋਪ ਮਿਲਦਾ ਗਰੀਬ ਘਰ ਦੇ ਬੱਚੇ ਕੀ ਵੀ ਅੱਗੇ ਜਾਣੇ ਦਾ। ਤੇ ਬੜੀ ਬੜੀ ਜਿਹੜੇ ਅਸੀਂ ਸੁਣਿਆ ਕਿ ਇੱਕ ਖੁਸ਼ੀ ਦੀ ਲਹਿਰ ਪੂਰੇ ਕਿ ਸਾਡੇ ਗ੍ਰਾਂ ਵਿੱਚ ਆਏ ਦੀ ਸੀ ਤੇ ਲੋਕ ਬੜਾ ਬੜਾ ਜਿੰਨਾ ਜਿੰਨਾ ਵੀ ਯੋਗਦਾਨ ਹਾਂ ਉਸ ਬੱਚੀ ਦਾ, ਮੈਂ ਤੇ ਆਖਾਂ ਕਿ ਉਸ ਬੱਚੀ ਦੀ ਆਪਣੀ ਮਿਹਨਤ ਸੀ ਔਰ ਸਕੂਲ ਦਾ ਜਿਹੜਾ ਸਕੂਲ ਦਾ ਸਾਡਾ ਘੁਬੋਹਾਲ ਇਸ ਕੰਟਰੀ ਦਾ ਸਟਾਫ ਹੈ ਬੜਾ ਅੱਛਾ ਹੈ, ਉਹਨੇ ਬੜੀ ਮਿਹਨਤ ਕਰਾਈ ਇਸ ਬੱਚੇ ਦੀ ਤੇ ਇਹਦੇ ਮਾਤਾ ਪਿਤਾ ਦਾ ਵੀ ਇਹਦੇ ਚ ਬੜਾ ਯੋਗਦਾਨ ਹੈ। ਦੋਸਤੋ ਨੂਨਾਥ ਗ੍ਰਾਂ ਵੀ ਮੈਂ ਪਹਿਲੀ ਵਾਰੀ ਆਇਆ ਔਰ ਨੂਨਾਥ ਗ੍ਰਾਂ ਜਿਸਲੇ ਮੈਂ ਪੁੱਜਿਆ ਮੈਂ ਇੱਕ ਡੋਗਰਾ ਕਲਚਰ ਮਹਿਸੂਸ ਕੀਤਾ ਕਿ ਡੋਗਰਾ ਕਲਚਰ ਇਹਦੇ ਗ੍ਰਾਮ ਵਾਸੀਆਂ ਦੇ ਦਿਨੇ ਚਾਹੀ ਵੀ ਜਿੰਦਾ ਔਰ ਡੋਗਰੀ ਭਾਸ਼ਾ ਬੜੀ, ਜਿਵੇਂ ਸਰਪੰਚ ਹੋਰ ਵੀ ਸਾਡੇ ਕੰਨੇ ਡੋਗਰੀ ਭਾਸ਼ਾ ਚ ਗੱਲ ਕਰਨ ਔਰ ਨੂਨਾਥ ਗ੍ਰਾਂ ਅਸ ਵਿਹਲੇ ਟਾਈਮ ਕੁਸੇ ਵਾਰੀ ਅੱਗੇ ਔਰ ਜਿਆਂ ਮੈਂ ਲਗਾਤਾਰ ਕਲਚਰ ਦੀ ਪ੍ਰਮੋਟ ਕਰਨਾ ਪ੍ਰਮੋਸ਼ਨ ਦਿੰਦਾ ਅੱਜ ਸਪੈਸ਼ਲੀ ਕਵਰੇਜ ਕਰਨ ਵਾਸਤੇ ਮੈਂ ਇੱਥੇ ਧੀ ਰਾਣੀ ਕੋਲ ਪੁੱਜੇ ਰਹਾ ਕਿਉਂਕਿ ਆਪਣਾ ਫਰਜ਼ ਆਪਣੇ ਜ਼ਿਲ੍ਹਾ ਸਾਂਬਾ ਦੀ ਬੱਚੀ ਹੋਣਹਾਰ ਬੱਚੀ 10th ਪੋਜੀਸ਼ਨ ਲਿਆਈ ਹੈ ਜੰਮੂ ਕਸ਼ਮੀਰ ਚ ਔਰ ਅੱਜ ਮੈਂ ਇੱਥੇ ਆਇਆ ਲੇਕਿਨ ਸਪੈਸ਼ਲ ਕਵਰੇਜ ਵਾਸਤੇ ਮੈਂ ਨੂਨਾਥ ਗ੍ਰਾਂ ਚ ਆਗਾ ਔਰ ਤੁਸੀਂ ਕੀ ਨੂਨਾਥ ਗ੍ਰਾਂ ਦੀ ਅੱਛੀ ਚੀਜ਼ਾਂ ਵੀ ਦੱਸਗਾ, ਅੱਛੇ ਕਲਚਰ ਦੇ ਬਾਰੇ ਵੀ ਦੱਸਗਾ, ਉਹਦੀ ਰਸੋਈਆਂ ਵੀ ਦੱਸਗਾ ਔਰ ਸਰਪੰਚ ਉਹਦੇ ਕੰਨੇ ਵੀ ਗੱਲਬਾਤ ਕਰਕੇ ਔਰ ਇੱਧਰ ਜਿਹੜੀ ਹਸਤੀਆਂ ਨੇ ਜਿਹੜੇ ਸਾਡੇ ਆਰਮੀ ਚ ਜਿਹੜੇ ਜਵਾਨ ਰਿਟਾਇਰ ਹੋਈ ਆ ਰਹੇ ਨੇ ਉਹਦੇ ਕੰਨੇ ਵੀ ਗੱਲਬਾਤ ਕਰਕੇ। ਜੈ ਹਿੰਦ ਜੈ ਭਾਰਤ ਜੈ ਡੁਗਰ।